जप जप कहते चंगा विस्तार करते भी जप समझो कन दो इधर साढ़े वाल ध्यान दो ध्यान समझो गुरबाणी अगे समझा रही है तो जप का मतलब समझो जप दे पप्पे नूकड़ है ये जप इको ही है गुरबाणी आले जप न समझने की गल है ओदा जप बहुत ने जिन्नी मत उन्नी जप ने संघ जप ने इन्होंने वाला बढ़ के जपे होर शुरू कर दे पागलों ने जप का अर्थ हों समझना जप मन मेरे गोबिंद की बाणी सारी गुर गोबिंद की बाणी इन जपना यह मतलब इन समझना यह पढ़ना जे जप का अर्थ पढ़ना कर लिए बार बार फिर उन्होंने लिखता पढ़िया ना ही भेद बुझिया पावन पढ़ पढ़ गड्डी लदी है इन्हों सारा ही रोक दिता पर इन्होंने कख नहीं समझा क्यों वो जप दे अर्थ गलत करने भी रोकया सी वह कह कह के इन्हों की लगे इन्नी इन्नी बुद्धि कि इन्होंने की लैना गुरबाणी ते बुद्धि ला के इन्हें लेना की है जिदा मत्था टेक के सदा हो गाह खल जगन च पवे ही क्यों नाले जिन्हे मननी हो खोजे या मैं मननी हो नहीं मैं खोजन की लोड़ या मैं मान लिया मेरे बस की गल नहीं मैं करनी हो नहीं मैं उधर ध्यान क्यों देव क्यों टाइम वेस्ट कर मैं तो यह दसता भी तुम जो मर्जी सुखर इतने मिल जाते जो वांग उठाकर अपने से सोई सोई देगा पुठा अर्थ कर लिया फिर प्रैक्टिकली की ठीक है सोई सोई देवे लंघ के देख ला दो चार चीजें जो तो रोज वो ठीक हो गई फिर तो पंक्ति ठीक है नहीं ये अर्थ फिर ये अर्थ रिवाइज करो भी भाई ये गल तो ठीक नहीं है सोई सोई तो मिलता नहीं हूँ जे अर्थ ठीक हो पे दो आदमी जान दो मंग लैन गुरुद्वारे जाके वो कहे मैं एम पी बनना है वो कहे मैं बन जा छे खड़े ने छे ही मंग लैन एक सीट ते छे ही कमें बन जान गए बढ़ू तो एड्डा मोटा दिमाग है आदमी का फिर भी मनी बैठे फिर कहने अस सुने गुरबाणी मूर्ख ता कहेंगे मूर्ख है धीरे ने मूर्ख ने भगती के अर्थ जो मानने तुम पॉसिबल किमें हो जाएंगे मूर्ख से जेड़े लिख दिता है गल फिर तो बाणी झूठी होगी ये तो पूरा फ्रॉड है बाणी ये जे है जो होर धर्म ने फ्रॉड यह जे फ्रॉड ये है ये अर्थ ने कह रहे हो सच्ची बाणी है सच्ची हो किमें जाऊगी फिर तो फ्रॉड है जो मंगे ठाकुर अपने सुवी सुवी दे वो गल गाह दी है कितने होर है अगली भगती नहीं पढ़ते नानक दास मुख दे जो बोले हाँ वहां सच हो गल कितने जाके कही है किदे वास्ते है लाली किदे वास्ते ओ कहना नानक भी जेड़े चीज की मैनू लोड़ होती है ज्ञान की मैनू पता नहीं मैनू चट आ जाता है मैसेज जिथे मैं अड़दा ना नानक दास जब बोल रहा है तुरकी बाणी ने जुड़िया होया जाती गल है जो लोड़ होती है ज्ञान की जैसे मिल जाता मेरे मूंह च गल होती है इधर होती है कि कहां जैसे आ जाती है भी आ कहते उधर मन दे विच फुरना उठिया डिमांड उठी उधर आया और जो कहा यहां वहां सच हो गया इत्थे भी सच है उत्थे भी सच है जे चलो नानक यह हैगा जो मांगे ठाकुर अपने सोई सोई देव है इत्थे दा सच तां है तुसीं इत्थे दी मंगदे हो फिर दरगाह दा सच की होया हर गल च इत्थे और उत्थे दा सच इतने किसी ने मंग लिया उन्होंने मिल गया फिर दरगाह से तो की सच होया दरगाह तो माया होंगी होनी जो भी नानक दास ने मुख तो बोलिया इतने और उत्थे सच है दो जगह का सच है इतने का भी और उत्थे का भी जदों भी पंक्ति के अर्थ करने दो जगह का इतने और उत्थे का सच
ਸਾਬਤ ਹੁੰਦਾ ਅਰਥ ਤੁਹਾਡੇ ਠੀਕ ਨੇ, ਜੇ ਨਹੀਂ ਸੱਚ ਸਾਬਤ ਹੁੰਦਾ ਦੋਏ ਜਗ੍ਹਾ ਦਾ ਅਰਥ ਠੀਕ ਨਹੀਂ ਆ। ਇਹ ਉਹ ਸੱਚ ਹੋਵੇ, ਅਗਲੀ ਪੰਕਤੀ ਇਹ ਹੈ, ਪਹਿਲੇ ਅਰਥ ਤਾਂ ਗਲਤ ਹੋਣਗੇ, ਉਹ ਜਾ ਜੇ ਇੱਥੇ ਦਾ ਰਾਸ਼ਟਰਪਤੀ ਦਾ ਉਹਦਾ ਵੀ ਮੰਗ ਲਿਆ, ਗਾਹਾਂ ਰਾਸ਼ਟਰਪਤੀ ਜਾਏਗਾ ਤੂੰ, ਉੱਥੇ ਉੱਥੇ ਬਣ ਗਿਆ, ਉੱਥੇ ਦਾ ਕੀ ਸੱਚ, ਇਹਦੇ ਨਾਲ ਉੱਥੇ ਦਾ ਕੀ ਸੱਚ ਹੋਇਆ, ਉਹਦਾ ਝੂਠਾ ਮੰਨਦੇ ਨੇ। ਇਹ ਰਾਜੇ ਸਭ ਦੇ ਵਿਚਾਰ ਕੇ ਝੂਠੇ ਕਰਨ, ਉਹਦਾ ਇਹਨਾਂ ਨੂੰ ਜਾਣਾ ਹੀ ਗਲਤ ਮੰਨਦੇ ਗੁਰਬਾਣੀ। ਜਪ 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 ਹੁਣ ਪੱਪੇ ਨੂੰ ਔਂਕੜ ਹੈ, ਜਪ ਕੇਵਲ ਇੱਕ ਹੈ, ਦੇਖੋ ਸਾਡੀ ਮੱਤ ਦਾ ਜਪ ਵੱਖਰਾ, ਵੱਖਰੀਆਂ ਵੱਖਰੀਆਂ ਦੇ ਮੱਤਾਂ ਦੇ ਜਪ ਵੱਖਰੇ ਵੱਖਰੇ ਨੇ। ਆਪ ਆਪਣੀ ਬੁੱਧ ਹੈ ਜੇਤੀ, ਬਣਨ ਤੇ ਭਿੰਨ ਭਿੰਨ ਤੋਂ ਜੇਤੀ। ਬਹੁਤ ਲੋਕਾਂ ਨੇ ਮੱਤਾਂ ਬਣਾਈਆਂ ਨੇ, ਧਰਮ ਬਣਾਏ ਨੇ, ਜਿਵੇਂ ਜਿਵੇਂ ਕਿਸੇ ਦੀ ਬੁੱਧੀ ਸੀ ਉਵੇਂ ਉਵੇਂ ਉਹਨਾਂ ਨੇ ਇੱਕ ਦੀ ਵਿਆਖਿਆ ਕਰ ਲਈ, ਫਿਰ ਇੱਕ ਨੂੰ ਉਵੇਂ ਉਵੇਂ ਉਹਨਾਂ ਨੇ ਦੱਸਤਾ, ਇੱਕ ਵਾਰ ਉਹ ਜਿਹਾ ਮੱਤਾਂ ਬਣਾ, ਉਹਨਾਂ ਦੇ ਵੀ ਜਪ ਨੇ। ਜਪ ਦੇ ਵਿੱਚ ਕੀ ਹੁੰਦਾ, ਜਪ ਦੇ ਵਿੱਚ ਕੋਈ ਨਿਮਾਣ ਹੁੰਦੀ ਹੈ, ਜਪ ਦੇ ਪਿੱਛੇ ਕੋਈ ਭੁੱਖ ਹੁੰਦੀ ਹੈ, ਜਪ ਦੇ ਪਿੱਛੇ ਕੋਈ ਭਾਵਨਾ ਹੁੰਦੀ ਹੈ, ਅਸੰਖ ਜਪ ਅਸੰਖ ਭਾਉ ਵੀ ਇਹਨਾਂ ਨੂੰ, ਗੌਤਮ ਨੇ ਭੁੱਖ ਹੈ, ਗੌਤਮ ਨੇ ਇੱਛਾ, ਹਰ ਜਪ ਦੇ ਪਿੱਛੇ ਕੋਈ ਇੱਛਾ, ਕੋਈ ਜਪ ਕਰ ਰਿਹਾ, ਵੀ ਮੈਨੂੰ ਇਹ ਇੱਕ ਕਬਜ਼ ਕੋਡਲ ਮਿਲ ਜਾਵੇ, ਦੇਖੋ ਨਾ ਜਪ ਅੱਡ ਅੱਡ ਆਰਾਧਨਾ ਅੱਡ ਅੱਡ ਹੋ, ਉਹਨਾਂ ਨੂੰ ਮਿਲਦਾ ਨਹੀਂ ਮਿਲਦਾ ਆਪਾਂ ਨੇ ਕੀ ਲੈਣਾ। ਸਵਾਲ ਇਹ ਹੈ ਸਾਡੀ ਮੱਤ ਦਾ ਜਪ ਕੀ ਹੈ, ਸਾਡਾ ਜਪ ਵੱਖਰਾ ਹੈ, ਅਰੇ ਜਪ ਕਿਹਾ ਜਾ ਜਿਹੋ ਜਿਹਾ ਉਹਨਾਂ ਦਾ ਜਪ, ਉਹਦੇ ਨਾਲ ਵੇਲੇ ਨਹੀਂ ਖਾਂਦਾ, ਪਹਿਲੀ ਗੱਲ ਇਹ ਅਜਪਾ ਜਾਪ ਹੈ, ਜਪਿਆ ਜਾਂਦਾ ਨਹੀਂ ਜਾਪ ਹੈ, ਮਾਲਾ ਫੜ ਕੇ ਨਹੀਂ ਜਪਣਾ, ਵਾਰ ਵਾਰ ਰਟਣ ਨਹੀਂ ਕਰਨਾ। ਫਿਰ ਕਿਹਾ ਜਾ ਨਾਨਕ ਗੁਰਮੁਖੀ ਨਾਮ ਜਪੀਆ ਇੱਕ ਵਾਰ, ਇੱਕ ਵਾਰ ਹੀ ਜਪਣਾ, ਇੱਕ ਵਾਰ ਕੋਈ ਗੱਲ ਸਮਝ ਲੈਣੀ ਹੈ, ਹਾਂ ਵਾਰ ਵਾਰ ਤਾਂ ਸਮਝਣੀ ਹੈ, ਕਦੇ ਗਲਤ ਤਾਂ ਨਹੀਂ ਸਮਝਣੀ, ਵਾਰ ਵਾਰ ਉਹਨੂੰ ਤਾਂ ਸਮਝਣਾ, ਕਦੇ ਗਲਤ ਤਾਂ ਨਹੀਂ ਸਮਝ ਲਿਆ, ਵਾਰਮ ਵਾਰ ਵਾਰ ਪ੍ਰਭ ਜਪੀਏ। ਇਹ ਜਿਹੜਾ ਪ੍ਰਭ ਹੈ ਵੱਡਾ ਗਿਆਨ ਹੈ, ਅੰਤਰਾਤਮਾ ਨੂੰ ਵਾਰ ਵਾਰ ਸਮਝਣਾ, ਕਿਤੇ ਗਲਤ ਨਹੀਂ ਸਮਝ ਰਿਹਾ, ਵਾਰ ਵਾਰ ਦਾ ਮਤਲਬ ਇਹ ਹੈ ਕਿਤੇ ਗਲਤ, ਜੇ ਗਲਤ ਸਮਝ ਲਿਆ ਗੁਰਬਾਣੀ ਨੂੰ ਗਲਤ ਰਸਤੇ ਤੁਰ ਪਾਉਣ, ਪਰ ਜਦ ਸਮਝ ਲਿਆ ਇੱਕ ਵਾਰ ਸਹੀ, ਫਿਰ ਜਪਣ ਦੀ ਲੋੜ ਨਹੀਂ, ਫਿਰ ਅਜਬਾ ਜਾ ਬਣ ਜਾਂਦਾ। ਹਿਸਾਬ ਜਿਹੜਾ ਹੈਗਾ ਮੈਥ, ਉਹ ਇੱਕ ਵਾਰ ਸਮਝਣ ਦੀ ਲੋੜ ਹੁੰਦੀ, ਬਾਕੀ ਅਜਬਾ ਜਾ ਬਣ ਗਿਆ, ਫਿਰ ਜਿਹੜਾ ਤੁਹਾਡੇ ਜ਼ਿਹਨ 'ਚ ਰਹਿੰਦੀ ਹੈ ਚੀਜ਼ ਹਰ ਵਕਤ, ਉਹ ਅਜਬਾ ਜਾ ਬਣ, ਜਾਂ ਤੁਹਾਨੂੰ ਲੋੜ ਪੈਣੀ ਹੈ, ਜਦੋਂ ਦੋ ਚਾਰ ਹੁੰਦੇ ਨੇ, ਇੱਕ ਵਾਰ ਨਿਆਣੇ ਹੁੰਦੇ ਨੇ ਪੜ੍ਹ ਲਿਆ ਸੀ, ਵਾਰ ਵਾਰ ਤਾਂ ਨਹੀਂ ਮਾਲਾ ਫੜ ਕੇ ਆਪਾਂ ਦੋ ਚਾਰ ਯਾਦ ਰੱਖਦੇ, ਯਾਦ ਇਹ ਹੈ ਵੀ ਦੋ ਚਾਰ ਹੁੰਦੇ ਨੇ, ਗੁਣਾ ਕਰਨਾ ਇੱਕ ਵਾਰ ਸਿੱਖ ਲਿਆ ਸੀਗਾ, ਜੋ ਮਰਜ਼ੀ ਜੀ ਨੇ ਗੁਣਾ ਕਰ ਲਓ, ਆਪਾਂ ਨੂੰ ਪਤਾ ਇਹ ਫਾਰਮੂਲੇ ਇੱਕ ਵਾਰ ਸਿੱਖ ਲਿਆ, ਜੇ ਜ਼ਿਹਨ ਚ ਬਹਿ ਗਿਆ ਸਾਡੀ ਜ਼ਿੰਦਗੀ ਵਾਸਤੇ ਬਹਿ ਗਿਆ, ਇਹ ਮੈਥਮੈਟਿਕਲ ਹੈ ਬਾਣੀ ਸਾਰੀ, ਇੱਕ ਵਾਰ ਜੋ ਚੀਜ਼ ਸਮਝ ਲਈ ਸਮਝ ਲਈ, ਸਮਝ ਆ ਗਈ ਆ ਗਈ, ਜੇ ਨਹੀਂ ਸਮਝ ਆਈ ਤਾਂ ਸਾਰੀ ਜ਼ਿੰਦਗੀ ਨਹੀਂ ਸਮਝ ਆਈ। ਉਹ ਜਿਹੜੇ ਜਪਦੇ ਨੇ ਉਹਨਾਂ ਤੇ ਉਹਨਾਂ ਦੀ ਆਪਣੀਆਂ ਮੱਤਾਂ ਤੇ, ਆਪਾਂ ਨੇ ਉਹਨਾਂ ਤੇ ਕੀ ਲੈਣਾ, ਸਾਡਾ ਹੋ ਜਾਣੀ। ਜਦ ਗੋਬਿੰਦ ਕੀ ਬਾਣੀ ਜਪਣ ਨੂੰ ਕਹਿ ਦਿੱਤਾ
ਇਹਦਾ ਨਹੀਂ ਕਿਹਾ ਵੀ ਕਿਹੜੇ ਗੋਬਿੰਦ ਕੀ ਬਾਣੀ, ਕਬੀਰ ਦੀ ਬਾਣੀ ਵੀ ਗੋਬਿੰਦ ਕੀ ਬਾਣੀ ਹੈ, ਨਾਮਦੇਵ ਦੀ ਬਾਣੀ ਵੀ ਗੋਬਿੰਦ ਕੀ ਬਾਣੀ ਹੈ, ਸਾਰੀ ਉਹ ਬਾਣੀ ਗੋਬਿੰਦ ਕੀ ਬਾਣੀ ਹੈ। ਇਹ ਤਾਂ ਨਹੀਂ ਕਿਹਾ ਵੀ ਆਹ ਸ਼ਬਦ ਜਪਣਾ ਨਹੀਂ ਜਪਣਾ, ਸਾਰੀ ਗੁਰਬਾਣੀ ਉਹ ਗੋਬਿੰਦ ਕੀ ਬਾਣੀ ਹੈ, ਇਹ ਸਾਰੀ ਬਾਣੀ ਨੂੰ ਸਮਝਣੀ। ਸਾਰੀ ਬਾਣੀ ਚੋਂ ਹੀ ਪਤਾ ਲੱਗੂਗਾ ਇੱਕ ਕੀ ਹੈ ਗੋਬਿੰਦ ਕੀ ਹੈ। ਜੇ ਇੱਕ ਅੱਧਾ ਸ਼ਬਦ ਚੋਂ ਭੁਲੇਖਾ ਪੈ ਗਿਆ ਨਾ, ਨਿਕਲਣਾ ਹੀ ਨਹੀਂ ਸਾਰੀ ਜ਼ਿੰਦਗੀ, ਫਿਰ ਇੰਨੀ ਬਾਣੀ ਲਿਖਣ ਦਾ ਕੀ ਫਾਇਦਾ ਸੀ। ਜੇ ਥੋੜੇ ਜਿਹੇ ਨਾ ਸਰਦਾ ਹੁੰਦਾ, ਇਹ ਮਿਨੀਮਮ ਲਿਖੀ ਹੈ, ਮੈਕਸੀਮਮ ਨਹੀਂ ਹੈਗੀ, ਤੁਸੀਂ ਕਹਿੰਦੇ ਹੋ ਮੈਕਸੀਮਮ, ਇਹ ਤੋਂ ਘਟਣਾ ਨਹੀਂ ਸੀ ਸਰਦਾ, ਇਹ ਤੋਂ ਘਟਣਾ ਨਹੀਂ ਸੀ ਸਰਦਾ। ਦਸਮ ਪਾਤਸ਼ਾਹ ਨੇ ਵੱਖਰੀ ਲਿਖੀ ਆਪਣੀ ਬਾਣੀ, ਉਹ ਉਹਨਾਂ ਨੇ ਵੱਖਰੇ, ਉਹਨਾਂ ਦਾ ਜਿਹੜਾ ਮੂਰਤੀ ਪੂਜਾ ਵਾਲਾ ਪੱਖ ਸੀ ਉਹਨਾਂ ਦਾ, ਉਹਦਾ ਖੰਡਨ ਕੀਤਾ, ਹੋਰ ਪਾਸਾ ਸੀ ਲਿਆ ਹੋਇਆ। ਕੁਛ ਇਹਦੇ ਵਿੱਚੋਂ ਵੀ ਡੈਫੀਨੇਸ਼ਨਾਂ ਦਿੱਤੀਆਂ ਨੇ, ਕੁਛ ਗੱਲਾਂ ਵੀ ਖੁਲਾਸੇ ਕੀਤੇ ਨੇ, ਸਰਲ ਭਾਸ਼ਾ ਵਿੱਚ ਖੁਲਾਸੇ ਕੀਤੇ ਨੇ। ਉਹਨਾਂ ਦੀ ਭਾਸ਼ਾ ਬਹੁਤ ਹੀ ਸਰਲ ਹੈ, ਇਹ ਭਾਸ਼ਾ ਮੁਸ਼ਕਲ ਹੈ, ਸਿੱਧੇ ਤਰੀਕੇ ਸਰਲ ਭਾਸ਼ਾ ਨਾਲ ਉਹਨਾਂ ਨੇ ਗੁਰਮਤਿ ਦਾ ਵਿਆਖਿਆ ਕੀਤੀ ਹੈ, ਇਹ ਜੋ ਸਰਲ ਭਾਸ਼ਾ ਹੈ ਉਹਦੀ ਮਦਦ ਨਾਲ ਇਹਨੂੰ ਬਹੁਤ ਜਗ੍ਹਾ 'ਤੇ ਅਸੀਂ ਸਮਝਣਾ। ਉਹ ਸਰਲ ਜਿਹੜੇ ਤਰੀਕੇ ਨਾਲ ਇਹਨੂੰ ਸਮਝਣ, ਜਿੱਥੇ ਸਾਨੂੰ ਕਿਤੇ ਉਲਟ ਫੁਲਟ ਹੋਈ ਹੋਈ ਗੱਲ ਲੱਗਦੀ ਹੈ ਅਰਥ, ਉਹ ਬਿਲਕੁਲ ਠੀਕ ਕਰ ਦਿੰਦੇ। ਮੂਰਤੀ ਪੂਜਾ ਦੇ ਖਿਲਾਫ ਇੰਨਾ ਕੁਛ ਨਹੀਂ ਇੱਥੇ ਲਿਖਿਆ ਹੋਇਆ, ਇੱਥੇ ਤਾਂ ਆਪਣੇ ਵਿਵੇਕ 'ਤੇ ਛੱਡਿਆ ਹੋਇਆ ਮੂਰਤੀ ਪੂਜਾ ਵਾਸਤੇ, ਬਹੁਤਾ ਨਹੀਂ ਕੁਛ ਕਿਹਾ। ਮੂਰਤੀ ਪੂਜਾ ਤਾਂ ਉੱਥੇ ਬਹੁਤ ਕੁਛ ਕਿਹਾ, ਉੱਥੇ ਬਹੁਤ ਕੁਛ ਕਿਹਾ, ਫਿਰ ਹੋਰ ਜਿਹੜੀਆਂ ਮਤਾਂ ਨੇ ਉਹਨਾਂ ਬਾਰੇ ਬਹੁਤ ਕੁਛ ਨਹੀਂ ਕਿਹਾ। ਇੱਥੇ ਦੱਸਿਆ ਵੀ ਗੁਰਮਤ ਆਏ ਇਹੀ ਠੀਕ ਮਤ ਹੈ, ਬਾਕੀ ਮਤਾਂ ਠੀਕ ਨਹੀਂ, ਕਿਉਂ ਬਾਕੀ ਮਤਾਂ ਠੀਕ ਨਹੀਂ, ਕਿਉਂ ਬਾਕੀ ਮਤਾਂ ਠੀਕ ਨਹੀਂ, ਇਹਦਾ ਜਵਾਬ ਤਾਂ ਫਿਰ ਉੱਥੇ ਦਿੱਤਾ ਹੋਇਆ। ਉਹ ਕਿਉਂ ਦਾ ਜਵਾਬ ਕਿੱਥੋਂ ਮਿਲਦਾ, ਕਿਉਂ ਬਾਕੀ ਮਤਾਂ ਠੀਕ ਨਹੀਂ, ਅਸੀਂ ਪੜ੍ਹਿਆ ਤਾਂ ਹੀ ਕਦੇ ਵੜੀਆਂ ਤੇ ਕਦੇ ਉਹ ਤੁਰੇ ਫਿਰਦੇ, ਕਿਉਂ ਦਾ ਜਵਾਬ ਨਹੀਂ ਹੈ। ਕਿਉਂ ਦਾ ਜਵਾਬ ਦਸਵੇਂ ਗ੍ਰੰਥ ਵਿੱਚ, ਜਿਨ੍ਹਾਂ ਨੇ ਦਸਵੇਂ ਗ੍ਰੰਥ ਪੜ੍ਹਿਆ ਉਹ ਨਹੀਂ ਜਾਂਦੇ ਹੁੰਦੇ, ਉਹ ਨਹੀਂ ਹੁੰਦੇ। ਜਿਨ੍ਹਾਂ ਨੇ ਉਹ ਨਹੀਂ ਪੜ੍ਹਿਆ ਕਿਉਂ ਦਾ ਜਵਾਬ ਹੈ ਨਹੀਂ, ਉਹ ਭਰਮ 'ਚ ਪੈ ਗਏ ਵੀ ਸ਼ਾਇਦ ਇੱਥੋਂ ਵੀ ਕੁਛ ਮਿਲਦਾ, ਇਹਦੇ 'ਚ ਵੀ ਠੀਕ ਹੈ, ਭਰਮ ਪਾਏ ਹੋਏ। ਪਹਿਲਾਂ ਤਾਂ ਪਾਪ ਪੁੰਨ ਬਾਰੇ ਹੀ ਅਸੀਂ ਕਲੀਅਰ ਨਹੀਂ ਹੈਗੇ, ਦੇਖ ਪੁੰਨ ਪਾਪ ਬਾਰੇ ਕਲੀਅਰ ਨਹੀਂ ਹੈਗੇ, ਪੁੰਨ ਪਾਪ ਨੂੰ ਮੰਨੀ ਵੀ ਜਾਂਦੇ ਨੇ ਠੀਕ ਹੈ, ਗੁਰਬਾਣੀ ਮੰਨਦੀ ਵੀ ਹੈ, ਕਲੀਅਰ ਹੀ ਨਹੀਂ ਹੈ ਸਿੱਖ, ਕਲੀਅਰ ਨਹੀਂ ਹੈ ਪੁੰਨ ਪਾਪ ਬਾਰੇ, ਕਲੀਅਰ ਨਹੀਂ ਬਿਲਕੁਲ। ਪੁੰਨ ਪਾਪ 'ਚ ਫਸੇ ਨੇ ਜਿੱਦਾਂ ਗੁਰਬਾਣੀ ਕਹਿੰਦੀ ਹੈ, ਪਾਪ ਪੁੰਨ ਹੋਰੇ ਬਸ ਨਾ ਹੀ, ਇਹ ਤਾਂ ਵਿਸ਼ਵਾਸ ਹੀ ਨਹੀਂ ਕੀਤਾ ਇਸ ਗੱਲ 'ਤੇ, ਇਹਨੇ ਜਨਤਾ ਕੇ ਬਸ ਕੁਛ ਨਹੀਂ, ਇਸ ਗੱਲ 'ਤੇ ਵਿਸ਼ਵਾਸ ਹੀ ਨਹੀਂ ਕੀਤਾ, ਸਭ ਚੱਲੇ ਚਲਾਏ, ਕਿਉਂ ਨਹੀਂ ਕੀਤਾ, ਦਸਵੇਂ ਗ੍ਰੰਥ ਨਹੀਂ ਪੜ੍ਹਿਆ ਤਾਂ ਨਹੀਂ ਕੀਤਾ। ਜਦੋਂ ਉਹ ਪੜ੍ਹਨਗੇ ਉੱਥੇ ਕਪਾਟ ਖੁੱਲ ਜਾਣਗੇ, ਉਹ ਕਪਾਟ ਖੁੱਲ ਜਾਣਗੇ ਉਹਦੇ ਨਾਲ, ਉਹਨੇ ਵਿਦਵਾਨਾਂ ਨੂੰ ਕਪਾਟ ਖੁੱਲਣੇ, ਵਿਦਵਾਨਾਂ ਦੇ ਚੰਗੇ ਨਹੀਂ ਹੁੰਦੇ, ਵਿਦਵਾਨ ਨੇ ਕਪਾਟ ਖੁੱਲ ਕੇ ਰਾਜੀ ਹੁੰਦੇ, ਉਹਨਾਂ ਦੀ ਆਪਣੀ ਜਿਹੜੀ ਮਤ ਹੈ ਨਾ ਉਹ ਬੁੱਧੋਂ ਮਰਦੀ ਹੈ, ਜਿੱਥੇ ਜਾ ਕੇ ਵਿਦਵਾਨ ਦੀ ਆਪਣੀ ਬੁੱਧੀ ਖਤਮ ਹੁੰਦੀ ਹੈ ਨਾ, ਉੱਥੇ ਵਿਦਵਾਨ ਪਿਛੜ ਜਾਂਦੇ। ਆਮ ਆਦਮੀ ਜਦੋਂ ਮਰ ਮਰਨ ਲੱਗਦਾ ਨਾ ਪਿਛੜ ਜਾਂਦਾ, ਇੱਕ ਸਟੇਜ ਹੈ ਕਬੀਰ ਉਹ ਸਟੇਜ 'ਤੇ ਜਾਂ ਪਹੁੰਚਿਆ, ਸ਼ਾਇਦ ਕਬੀਰ ਨੂੰ ਭੈ ਲੱਗੀ ਹੋਵੇ, ਤਾਂ ਉਹਨੇ ਕਿਹਾ ਮਤ ਕੋਈ ਮਨ ਮਿਲਤਾ ਬਿਲ ਮਾਵੇ, ਦੇਖਿਓ ਜੇ ਮਨ ਮਿਲਣ ਲੱਗਿਆ ਮੌਤ ਹੋਣ ਲੱਗੀ ਇਹਦੀ, ਡਰਨਾ ਜਾਇਓ। ਵਿਦਵਾਨ ਕਿੱਥੇ ਬਰਦਾਸ਼ਤ ਕਰ ਲੈਣਗੇ, ਜੇ ਵਿਦਵਾਨ ਦੀ ਬੁੱਧੀ ਤੋਂ ਕਹਾਂ ਗੱਲ ਜਾਂਦੀ ਉਹਦੀਆਂ ਅੱਖਾਂ ਵਿੱਚ ਜਾਂਦੀਆਂ, ਉਹ ਤਾਂ ਪਿੱਛੇ ਮੁੜੇ ਹੁੰਦੇ, ਵਿਦਵਾਨ ਪਿੱਛੇ ਮੁੜੇ ਆਉਂਦੇ ਨੇ,
ਇਹਨਾਂ ਦੇ ਵੱਸ ਦੀ ਗੱਲ ਕਿੱਥੇ? ਇਹ ਬੜੇ ਬੜੇ ਡਰ ਜਾਂਦੇ ਨੇ। ਮਤ ਕੋਈ ਮਨ ਮਿਲਤਾ ਬਿਲਵਾਵੇ, ਜਾਂ ਮਨ ਮਿਲ ਗਿਆ ਮਨ ਖਤਮ ਹੋ ਗਿਆ, ਮਰਜ਼ੀ ਉਹ ਖਤਮ ਹੋ ਗਈ। ਆਪਣੀ ਮਰਜ਼ੀ ਵਿਦਵਾਨ ਛੱਡ ਦੇਵੇ ਹੋ ਹੀ ਨਹੀਂ ਸਕਦਾ, ਕਿਉਂਕਿ ਆਪਣੀ ਮਰਜ਼ੀ ਛੱਡੇ ਤੇ ਵਿਦਵਾਨ ਨੇ ਗੁਰਮੁਖ ਬਣਨਾ, ਵਿਦਵਤਾ ਮਰ ਜਾਣੀ ਹੈ। ਫਿਰ ਵਿਦਵਤਾ ਦੀ ਮੌਤ ਹੈ, ਵਿਦਵਤਾ ਤੋਂ ਅੱਗੇ ਹੈ ਇਹ ਸ਼ੁਰੂ ਹੋਣੀ ਗੱਲ। ਵਿਦਵਾਨ ਵਿਦਵਤਾ ਕਿਵੇਂ ਛੱਡੂ ਆਪਣੀ? ਜਿੱਥੇ ਪੰਡਿਤ ਮਰ ਜਾਂਦਾ ਜਾ ਕੇ, ਇਹਨਾਂ ਗੁਣਾਂ ਦੀ ਪੰਡਿਤ ਆਰਨੀ ਹੈ ਨਾ ਪੰਡਿਤ ਬਣਦਾ। ਰਜੋ ਤਮੋ ਸਤੋ, ਤਾਂ ਜਾ ਕੇ ਸਮਝ ਆਉਣੀ ਹੈ ਗੱਲ। ਪੰਡਿਤ ਸੋ ਜੋ ਤਿਆਂ ਗੁਣਾਂ ਦੀ ਪੰਡਿਤ ਉਤਾਰਾ ਹੈ, ਰਜੋ ਤਮੋ ਸਤੋ ਦੀ ਪੰਡਿਤ ਲਾ ਕੇ ਸਿੱਟੇ ਭਰੇ ਤਾਂ ਪੰਡਿਤ ਹੈ। ਵਿਦਵਾਨ ਕਿੱਥੇ ਸਿੱਟਣਗੇ? ਇਹਨਾਂ ਦੇ ਬਸ ਦਾ ਕੁਛ ਨਹੀਂ ਹੈਗਾ, ਇਹ ਤਾਂ ਚੁੱਪ ਹੋ ਜਾਂਦੇ ਹੁੰਦੇ। ਨਾਲੇ ਇਹਨਾਂ ਨੇ ਕੀ ਲੈਣਾ? ਇਹ ਲੋਭ ਛੱਡਣਗੇ? ਜੇ ਲੋਭ ਨਹੀਂ ਛੱਡਣਾ, ਲੋਭ ਖਾਤਰ ਤਾਂ ਇਹਨਾਂ ਨੇ ਡਿਗਰੀਆਂ ਲਈਆਂ ਨੇ, ਲੋਭ ਖਾਤਰ ਤਾਂ ਪਾਰਟੀਆਂ ਬਣਾਈਆਂ ਹੋਈਆਂ ਨੇ। ਮੈਨੂੰ ਬੀਸੀ ਨਹੀਂ ਲਾਇਆ, ਉਹਨੂੰ ਬੁਲਾ ਦਿੱਤਾ। ਲੋਭ ਖਾਤਰ ਤਾਂ ਸਾਰਾ ਇਹਨਾਂ ਦਾ ਲੜਾਈ ਉਹ ਹੈ ਵਿਦਵਾਨਾਂ ਦੀ। ਲੋਭ ਖਾਤਰ ਤਾਂ ਬੜੇ ਨੇ, ਲੋਭ ਤਾਂ ਸਾਰੀ ਜ਼ਿੰਦਗੀ ਦਾ ਬੇਸ ਹੈ ਇਹਨਾਂ ਦਾ। ਸਿੱਖੀ ਲੋਭ ਦੇ ਖਿਲਾਫ ਹੈ, ਇਹ ਤਾਂ ਲੋਭ ਤੋਂ ਉੱਪਰ ਦੀ ਗੱਲ। ਉਹ ਸਾਰੀ ਗੱਲ ਲੋਭ ਦੀ ਕਰਦਾ, ਰੋਜ਼ ਉਸਮੇ ਪੈਸੇ ਦਿਓ, ਕਾਰੋਬਾਰ ਚਲਾਓ, ਤਾਂ ਗੱਲੇ ਸਾਰੀ ਉਹ ਬਿਜ਼ਨਸ ਆਦਮੀ ਅਖਬਾਰ ਚਲਾਉਣ, ਅਖਬਾਰ ਤੇ ਕੀ ਲੈਣਾ ਤੈਂ? ਉਹ ਵਿਵਸਾਇਕ ਆਦਮੀ ਗੁਰਮਤ ਦਾ ਪ੍ਰਚਾਰ ਕਰੂਗਾ, ਕਿਵੇਂ ਕਰ ਦੂਗਾ ਗੁਰਮਤ ਦਾ ਪ੍ਰਚਾਰ? ਅਖਬਾਰ ਬੰਦ ਹੋ ਜੂਗਾ ਉਹਦਾ, ਜੇ ਗੁਰਮਤ ਦੀ ਸਿੱਧੀ ਗੱਲ ਲਿਖਣ ਲੱਗ ਜਾਵੇ ਸਾਰੇ ਬੰਦ ਕਰਾ ਦੇਣਗੇ ਅਖਬਾਰ। ਹੁਣ ਤਾਂ ਚੱਲਦਾ, ਫਿਰ ਇਹ ਨਹੀਂ ਕਰਨਾ ਜੇ ਸਾਰੀ ਗੱਲ ਗੁਰਮਤ ਦੀ ਲਿਖਣ ਲੱਗ ਜਾਵੇ। ਕਹਿੰਦਾ ਮੈਂ ਗੁਰਮਤ ਦੀ ਗੱਲ ਕਰਦਾ, ਗੁਰਮਤ ਦੀ ਜਿਹਨਾਂ ਨੂੰ ਗੱਲ ਕਰੀ ਆ, ਜਿਹੜਾ ਵਿਖਦਾ ਵੀ ਬੰਦ ਹੋਜੂ, ਲੈਣਾ ਹੀ ਨਹੀਂ ਕਿਸੇ ਨੂੰ। ਜਿੰਨੇ ਸਿਆਸਤਦਾਨ ਨੇ ਸਭ ਦੇ ਖਿਲਾਫ ਹੈ, ਬਣ ਸਾਰਿਆਂ ਦੇ ਖਿਲਾਫ ਹੈ, ਇੰਨੀ ਜ਼ਿਆਦਾ ਖਿਲਾਫ ਹੈ ਕਿ ਸਾਰੇ ਕਹਿਣਗੇ ਅਖਬਾਰ ਨੂੰ ਬੰਦ ਕਰੋ। ਇਹ ਤਾਂ ਕਿਸੇ ਦੇ ਹੱਕ 'ਚ ਨਹੀਂ। ਜਿਹੜੇ ਇਹਦੇ ਨਾਲ ਖੁਦ ਤੁਰੇ ਫਿਰਦੇ ਨੇ ਉਹਨਾਂ ਸਾਰਿਆਂ ਦੇ ਖਿਲਾਫ ਹੈ, ਜਿਹੜੇ ਇਹਦੇ ਨਾਲ ਨੇ ਇਸ ਵਕਤ ਤੁਰੇ ਫਿਰਦੇ ਉਹਨਾਂ ਦੇ ਵੀ ਖਿਲਾਫ ਹੈ। ਤੇ ਮੇਰੀ ਆਤਮਾ ਜਿਹਨੂੰ ਜਨ ਸੋਚਦੀ ਹੈ ਉਹਦੇ ਖਿਲਾਫ ਹੈ ਗੱਲ, ਇਹ ਨਹੀਂ ਕਿਸੇ ਨੂੰ ਬਰਦਾਸ਼ਤ ਹੁੰਦਾ। ਸੱਚ ਸੱਚ ਬਰਦਾਸ਼ਤ ਹੋਣਾ ਬਹੁਤ ਔਖੀ ਗੱਲ ਹੈ, ਗੁਰਬਾਣੀ ਤਾਂ ਸੱਚ ਹੈ। ਜੇ ਕਿਸੇ ਨੇ ਸੱਚ ਤੇ ਚੜ੍ਹਨਾ ਇਕੱਲਾ ਰਹਿ ਜੂਗਾ, ਇਕੱਲਾ ਰਹਿ ਜਾਂਦਾ। ਜਿੰਨੇ ਇਕੱਲਾ ਰਹਿ ਗਿਆ ਫਿਰ ਅਖਬਾਰ ਚੱਲਣ ਤੇ ਹਟ ਜੂਗਾ, ਜਿਹਨੇ ਪੇਪਰ ਚਲਾਉਣਾ ਉਹਨੂੰ ਝੂਠ ਦੀ ਲੋੜ ਆਉਂਦੀ ਹੈ। ਝੂਠ ਰੱਖੇ ਹੋ, ਇਹ ਝੂਠ ਹੈ ਉਹਦਾ ਕਿ ਮੈਂ ਗੁਰਮਤ ਦਾ ਪ੍ਰਚਾਰ ਕਰਦਾ, ਇਹ ਵੀ ਝੂਠ ਹੈ, ਇਹੀ ਝੂਠ ਹੈ ਕਿ ਮੈਂ ਗੁਰਮਤ ਦਾ ਪ੍ਰਚਾਰ ਕਰਦਾ, ਇਹੀ ਝੂਠ ਹੈ। ਨਹੀਂ ਝੂਠ ਡਿਸਕਸ ਕਰ ਲਵੇ ਜਿੱਥੇ ਮਰਜ਼ੀ ਆ ਕੇ, ਜੋ ਕੁਛ ਦੇਤਾ ਹੈ ਬਾਬੇ ਦੇਖੋ ਪਹਿਲਾਂ ਕਹਿ ਦੇਣ ਪਊ ਅਖਬਾਰ, ਨੈਟ ਤੋਂ ਚੱਕ ਕੇ ਪਾਈ ਜਾਵੇ ਅਖਬਾਰ 'ਚ ਵਿਆਖਿਆ, ਇਹ ਦੱਸੇ ਆ ਸਾਨੂੰ ਵੀ ਵਿਆਖਿਆ ਗਲਤ ਹੈ, ਨਹੀਂ ਇਹ ਵਿਆਖਿਆ ਅਖਬਾਰ 'ਚ ਦੇਵੇ ਰੋਜ਼, ਦੇਖਾ ਭਲਾ ਚੱਲ ਪੜ੍ਹ ਲੈਣਗੇ ਲੋਕ। ਇਹ ਗੱਲਾਂ ਨੇ ਕਰਨੀਆਂ ਲੋਕਾਂ ਦੀਆਂ, ਧਰਮ ਦੇ ਕੱਪੜੇ ਪਹਿਨ ਕੇ ਆਉਂਦੇ ਨੇ ਧੋਖਾ ਦੇਣ ਵਾਸਤੇ। ਹਾਂ ਗੋਲ ਕਦੇ ਉਹਦੀ ਨਿਗਾਹ ਜ਼ਰੂਰ ਹੈ, ਗੋਲਕਦੀ ਉਹਨੂੰ ਲੋੜ ਹੈ, ਅਖਬਾਰ ਗੋਲਕ ਨਾਲ ਚੱਲਣਾ ਨਾ। ਜਿਹਨੂੰ ਗੋਲਕ ਦੀ ਲੋੜ ਹੈ ਉਹਨੂੰ ਗੁਰੂ ਦੀ ਲੋੜ ਨਹੀਂ ਹੈ, ਜਿਹਨੂੰ ਗੁਰੂ ਦੀ ਲੋੜ ਹੈ ਉਹਨੂੰ ਗੋਲਕ ਦੀ ਲੋੜ ਨਹੀਂ ਹੈ, ਬਸ।